ਆਓ ਕੱਚਾ ਮਾਸ ਪਾੜ ਕੇ ਜਵਾਨ ਹੁੰਦਾ ਜੋ ਬੀਹੜਾ ਦੀ ਨਹੀਂ ਉਹ ਹਰਿਆਈ ਜੱਟ ਦਾ ਲੌਂਡੇ ਜੇ ਬਣਾਈ ਕਈ ਟੀਮਾਂ ਫਿਰਦੇ ਆਓ ਕੱਲਾ ਕਹਿਣਾ ਚੁੱਪ ਦੇਖ ਪੁੱਤ ਜੱਟ ਦਾ ਬੈਠ ਕੀ ਕਮਾਈ ਨਹੀਂ ਮੈਂ ਥੋੜੇ ਟਾਈਮ ਲਈ ਟਾਈਮ ਮੇਰਾ ਗਿਆ ਗੱਲਾਂ ਡਾਉਣ ਲੱਗ ਪਏ ਦੱਸੀ ਉਹਨਾਂ ਨੂੰ ਪਰਾਉਣਾ ਤੁਹਾਡਾ ਫੇਰ ਆ ਗਿਆ ਨਹੀਂ